कैसी बख्शिश है जी। धन गुरु अर्जन देव महाराज जी केड़ा प्यारा ज्ञान दे रहे ने। मंग मंगण लई क्या है, और कमाल दी गल है ये मंग सारियां लई है जी। बल्कि मैं ये कह दिया अगर कोई साधु है तो उहदे लई भी ये मंग है, कोई महात्मा है तो उहदे लई भी ये मंग है, कोई आम जग्यासु है तो उहदे लई भी ये मंग है। कोई भी महात्मा अगर तैयार हुंदा है किसी संत नू रंग चढ़िया है ते किसी संत दी संगत करके चढ़िया, आखो सतनाम। दास ने जिन्ने इतिहास पढ़े ने, तुसी कोई महापुरख ले लो, कोई महापुरख जिन्हां ने बुलंदियां छूईयां ने सतसंगत आत्मक मंडल दियां, जिहड़े परमेश्वर दे रूप हो गए, जिहड़े हर हर जन दो एक हो गए, उन्हां नूं भी एक संग दी लोड़ पई। आखो सतनाम। बिना संग तो उह साधू भी पूरा नहीं। अज डंके वजदे ने धन धन बाबा आनंद सिंह जी दे, पर 12 साल कालना काली है धन धन बाबा मार नाम सिंह जी दे अधीन रह के। आखो सतनाम। 12 साल अज डंके वजदे ने सतसंगत धन धन बाबा ईश्वर सिंह जी राड़ा साहब वालियां दे, किन्ने साल धन धन बाबा अतर सिंह जी रेरू साहब वालियां दी सेवा करके उन्हां नूं कमा के सारियां दातां प्राप्त कीतियां। कोई महापुरख ले लो जी, साहिब कहिंदे ऐसी मांग गोबिंद ते टहल संतन की, संग साधु का। टहल कहिंदे ने सेवा नू, कहिंदे हे मेरे वाहिगुरु मेरी ये मंग है, मेरी ये मंग है। टहल संतन की, मैनू संतां दी टहल, मैनू संतां दी गुरमुखां दी सेवा दे। कोई छोटी बात है जी, कोई छोटी बात है। और ये गुरु अर्जन देव महाराज समझा रहे ने, ये गुरु अर्जन देव महाराज दस रहे ने मंग मंग। टंके वजदे ने अज धन धन बाबा अतर सिंह जी मस्तवाने वालियां दे, पता कित्थों प्राप्ति हुई? फौज दे विच ही बाबा अतर सिंह जी मस्तवाने वाले, ते फौज दे विच ही साध संगत जी एक ग्रंथी सिंह दास नाम भुल गए जिन्हां दा, बहुत कमाई वाली बंदगी। ते बाबा अतर सिंह जी ने सारियां बरकतां उन्हां महापुरखां तो लईयां संग करके। कदे जिक्र पढ़ियो बाबा अतर सिंह जी मस्तवाने वालियां दा, कई कई घंटे उन्हां गुरमुखां दे चरणां च बैठे रहना बाबा अतर सिंह जी ने। मन मंदा सी कि पूरे ने, ते बाबा अतर सिंह जी हाले उस बुलंदी तक नहीं पहुंचे क्योंकि हाले अभ्यास नहीं उन्हां, ते उन्हां गुरमुखां दे अगे बेनती की, कहिंदे महापुरशो जदों चौंकड़े लांदे हो इन्ने इन्ने घंटे, इन्ने इन्ने घंटे कित्थे जांदे हो? वो महापुरख कहण लगे कहिंदे अपने निज घर। आखो सतनाम। अपने निज घर
ਜਦੋਂ ਆ ਸੁਣਿਆ ਤੇ ਬਾਬਾ ਅਤਰ ਸਿੰਘ ਜੀ ਨੇ ਹੱਥ ਜੋੜ ਲਏ, ਅੱਖਾਂ ਸੇਜਲ ਹੋ ਗਈਆਂ, ਛਲਕ ਪਈਆਂ। ਕਹਿੰਦੇ ਬਾਬਾ ਜੀ ਫਿਰ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਨਿੱਜ ਘਰ ਦਿਖਾ ਦਿਓ, ਮੇਰੇ ਤੇ ਵੀ ਕਿਰਪਾ ਕਰ ਦਿਓ। ਉਹ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਅਤਰ ਸਿਆਂ ਦੇਣ ਨੂੰ ਤਾਂ ਮੈਂ ਤੈਨੂੰ ਬਹੁਤ ਪਹਿਲੇ ਦਾਤ ਦੇ ਦਿੰਦਾ, ਪਰ ਮੈਂ ਉਡੀਕ ਰਿਹਾ ਸੀ ਕਿਸ ਦਿਨ ਤੂੰ ਆ ਕੇ ਮੰਗ ਕਰੇਗਾ। ਆਖੋ ਸਤਨਾਮ। ਅਗਰ ਫਰੀ ਦੀ ਦਾਤ ਮਿਲ ਜਾਏ ਕੀਮਤ ਨਹੀਂ ਪੈਂਦੀ, ਕੀਮਤ ਨਹੀਂ ਪੈਂਦੀ। ਜੇ ਤਰਸ ਕੇ ਦਾਤ ਮਿਲੀ ਹੋਵੇ ਤੇ ਫਿਰ ਦਾਤ ਦੀ ਕੀਮਤ ਪੈਂਦੀ ਹੈ। ਖੋ ਪਈ ਹੋਵੇ ਨਾ ਕਿ ਮੈਨੂੰ ਦਾਤ ਚਾਹੀਦੀ ਹੈ, ਫਿਰ ਗੱਲ ਬਣਦੀ ਹੈ। ਫਿਰ ਭਜਨ ਦੀਆਂ ਜੁਗਤੀਆਂ ਦੱਸੀਆਂ ਉਹਨਾਂ ਮਹਾਂਪੁਰਖਾਂ ਨੇ, ਧੰਨ ਧੰਨ ਬਾਬਾ ਅਤਰ ਸਿੰਘ ਜੀ ਨੂੰ। ਇੱਦਾਂ ਬਹਿਣਾ, ਇੱਦਾਂ ਜਪਣਾ। ਔਰ ਮੈਂ ਜ਼ਿਕਰ ਭਰ ਕੇ ਹੈਰਾਨ ਹੋ ਗਿਆ, ਆਹ ਜਿਹੜੀ ਪੰਗਤੀ ਟਹਿਲ ਸੰਤਨ ਕੀ, ਹਾਲੇ ਇਹ ਤਿੰਨ ਚੀਜ਼ਾਂ ਮੰਗੀਆਂ ਜੀ। ਪਹਿਲੀ ਚੀਜ਼ ਟਹਿਲ ਸੰਤਨ ਕੀ, ਸਭ ਤੋਂ ਪਹਿਲਾਂ ਟਹਿਲ ਮੰਗਿਆ, ਸੰਗ ਸਾਧੂ ਕਾ ਬਾਅਦ 'ਚ ਮੰਗਿਆ। ਟਹਿਲ ਮਤਲਬ ਸੇਵਾ, ਜੋ ਬੋਲ ਉਹ ਬੋਲ ਨੂੰ ਪੁਗਾਣਾ, ਇਹ ਹੈ ਸੇਵਾ। ਤੇ ਮੈਂ ਪੜ੍ਹ ਕੇ ਹੈਰਾਨ ਹੋ ਗਿਆ, ਸਾਧ ਸੰਗਤ ਫੌਜ ਦੇ ਵਿੱਚ ਸਨ ਧੰਨ ਧੰਨ ਬਾਬਾ ਅਤਰ ਸਿੰਘ ਜੀ, ਤੇ ਉਹ ਗੁਰਮੁਖ ਪਿਆਰੇ ਫੌਜ ਦੇ ਵਿੱਚ ਹੀ ਗ੍ਰੰਥੀ ਸਿੰਘ ਸਨ, ਬੜੀਆਂ ਬਹੁਤ ਮਤਲਬ ਉਡਾਰੀ ਤਗੜੀ ਉਹਨਾਂ ਦੀ। ਉਹਨਾਂ ਲਈ ਪ੍ਰਸ਼ਾਦਾ ਤਿਆਰ ਕਰਨਾ ਧੰਨ ਧੰਨ ਬਾਬਾ ਅਤਰ ਸਿੰਘ ਜੀ, ਉਹਨਾਂ ਦੇ ਕੱਪੜੇ ਧੋਣੇ ਧੰਨ ਧੰਨ ਬਾਬਾ ਅਤਰ ਸਿੰਘ ਜੀ ਨੇ, ਉਹਨਾਂ ਦੀ ਮੁੱਠੀ ਚਾਬੀ ਕਰਨੀ। ਮੁੱਠੀ ਚਾਬੀ ਸਮਝਦੇ, ਪੈਰ ਘੁੱਟਣੇ, ਚਰਨ ਘੁੱਟਣੇ, ਉਹਨਾਂ ਦੀ ਸਿਰ ਦੀ ਮਾਲਿਸ਼ ਕਰਨੀ। ਟਹਿਲ ਸੰਤਨ ਕੀ, ਔਰ ਇਹ ਸੱਚਾਈ ਹੈ ਸਾਧ ਸੰਗਤ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਇਹ ਸਿਖਾ ਰਹੇ ਨੇ, ਕਹਿੰਦੇ ਜੇ ਮੰਗੀ ਤੇ ਕਦੇ ਕਦੇ ਪਰਮੇਸ਼ਰ ਕੋਲੋਂ ਆ ਵੀ ਮੰਗ ਲਈ, ਆਖੋ ਸਤਨਾਮ, ਭਲਾ ਹੋ ਜਾਏਗਾ ਤੇਰਾ। ਐਸੀ ਮੰਗ ਗੋਬਿੰਦ ਤੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ ਜੀ, ਕਾਨੜਾ ਰਾਗ ਦੇ ਵਿੱਚ ਕਹਿੰਦੇ ਐਸੀ ਮੰਗ ਗੋਬਿੰਦ ਤੇ। ਕਹਿੰਦੇ ਕਿਹੜੀ ਮੰਗ ਮੰਗੇਗਾ, ਕਹਿੰਦੇ ਟਹਿਲ ਸੰਤਨ ਕੀ, ਪਰ ਵੇਖ ਲਈ ਉਹ ਸੰਤ ਸੰਤ ਹੋਵੇ ਅਸੰਤ ਨਾ ਹੋਵੇ, ਆਖੋ ਸਤਨਾਮ, ਚੈੱਕ ਕਰ ਲਈ। ਕਿਧਰ ਭੇਖੀ ਦੰਬੀ ਪਖੰਡੀ ਨਾ ਹੋਵੇ, ਜੇ ਦੰਬੀ ਪਖੰਡੀ ਦੇ ਪੱਲੇ ਪੈ ਗਿਆ ਜਿੰਨੀ ਮਰਜ਼ੀ ਟਹਿਲ ਕਰ ਲੈ, ਉਹਦਾ ਤਾਂ ਬੇੜਾ ਗਰਕ ਹੋਣਾ ਹੀ ਹੋਣਾ, ਤੇਰਾ ਨਾਲ ਹੋਣਾ ਹੈ, ਆਖੋ ਸਤਨਾਮ। ਉਹ ਦੰਬੀ ਦਾ ਤਾਂ ਹੋਣਾ ਹੀ ਹੈ, ਤੇਰਾ ਨਾਲ ਹੋ ਜਾਏਗਾ ਬੇੜਾ ਗਰਕ। ਸੰਗਤ ਉਹਦੀ ਜਿਹੜਾ ਗੁਰੂ ਨਾਨਕ ਦੇ ਚਰਨਾਂ ਨਾਲ ਜੋੜੇ, ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਮੰਗ, ਕਹਿੰਦੇ ਟਹਿਲ ਸੰਤਨ ਕੀ ਮੰਗੀ, ਫਿਰ ਕਹਿੰਦੇ ਸੰਗ ਸਾਧੂ ਕਾ, ਸੰਗ ਮੰਗੀ, ਕਿਉਂਕਿ ਸੰਗ ਦੇ ਨਾਲ ਹੀ ਬੰਦਾ ਤਰਦਾ, ਸੰਗ ਦੇ ਨਾਲ ਹੀ ਰੰਗ ਚੜ੍ਹਦਾ। ਕਈ ਵਾਰੀ ਬੰਦੇ ਦੀਆਂ ਹਰਕਤਾਂ ਵੇਖ ਕੇ ਬੰਦਾ ਕਹਿੰਦਾ ਨੀ ਉਹ ਕਿਹਦਾ ਸੰਗ ਕਰਦਾ, ਬੰਦੇ ਦੀਆਂ ਹਰਕਤਾਂ ਵੇਖ ਕੇ ਬੰਦਾ ਕਹਿੰਦਾ ਉਹ ਕਿਹਦਾ ਸੰਗ ਕਰਦਾ ਜੀ, ਇਹ ਫਲਾਣੇ ਦਾ, ਕਹਿੰਦੇ ਬਸ ਉਹਦੇ ਵਰਗੀ ਰੰਗਤ ਚੜ੍ਹੀ ਹੋਈ ਹੈ, ਰੰਗ ਚੜ੍ਹ ਜਾਂਦਾ। ਤੇ ਸਾਹਿਬ ਕਹਿੰਦੇ ਜੇ ਰੰਗ ਹੀ ਚੜ੍ਹਾਉਣਾ ਹੀ ਸੰਗ ਦੇ ਵਿੱਚੋਂ, ਤੇ ਇੱਕ ਸਾਧੂ ਦੀ ਸੰਗਤ ਕਰਕੇ ਨਾਮ ਦਾ ਰੰਗ ਚੜ੍ਹਾਈ, ਕਿਉਂਕਿ ਉਹਦੇ ਪੱਲੇ ਨਾਮ ਹੀ ਹੈ, ਉਹਦੇ ਪੱਲੇ ਬੰਦਗੀ ਹੈ, ਉਹਦੇ ਪੱਲੇ ਇਬਾਦਤ ਹੈ, ਤੇ ਉਹ ਜਿਹਾ ਰੰਗ ਤੈਨੂੰ ਚੜ੍ਹਾ ਦੇਗਾ।
ਉਹ ਜਿਹਾ ਪ੍ਰੇਮ ਵਾਲੀ ਖਿੱਚ ਤੇਰੇ ਅੰਦਰ ਪਾ ਦੇਗਾ। ਲੱਗਿਆ ਰਹਿ ਤੇ ਆਪ ਵਿੱਚੋਂ ਨਿਕਲ ਜਾਏਗਾ ਕੋ ਸਤਨਾਮ। ਉਹ ਨਿਕਲੇ ਨਿਕਲੇ ਤੂੰ ਨਾ ਨਿਕਲਣ ਦਈ ਆਖੋ ਸਤਨਾਮ। ਕਹਿੰਦੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੀ। ਜਦੋਂ ਸਾਧੂ ਦੀ ਸੰਗਤ ਵਿੱਚ ਨਾਮ ਜਪੇਗਾ ਕਹਿੰਦੇ ਫਿਰ ਹੋ ਹੀ ਨਹੀਂ ਸਕਦਾ ਕਿ ਤੇਰੀ ਪਰਮ ਗਤੀ ਨਾ ਹੋਵੇ। ਕਹਿੰਦੇ ਤੇਰੀ ਪਰਮ ਗਤੀ ਨਿਸ਼ਚਿਤ ਹੈ ਆਖੋ ਸਤਨਾਮ। ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ। ਇਹ ਤਿੰਨ ਚੀਜ਼ਾਂ। ਫਿਰ ਉਸ ਤੋਂ ਬਾਅਦ ਕਹਿੰਦੇ ਪਰਮ ਗਤੀ ਝੋਲੀਆਂ ਭਰ ਜਾਣਗੀਆਂ ਤੇਰੀਆਂ, ਬਹੁਤ ਕਿਰਪਾ ਹੋਏਗੀ। ਗੁਰਬਾਣੀ ਦੇ ਵਿੱਚ ਸਾਧ ਸੰਗਤ ਬੇਅੰਤ ਸ਼ਬਦ ਨੇ ਜਿਹਦੇ ਵਿੱਚ ਮਹਾਤਮਾ ਦੀ, ਭਲੇ ਪੁਰਸ਼ਾਂ ਦੀ, ਨਾਮ ਰਸੀਏ ਦੀ ਸੰਗਤ ਕਰਨ ਵਾਸਤੇ ਤਾਕੀਦ ਕੀਤੀ ਗਈ ਹੈ। ਉਹਨਾਂ ਦੀ ਸੰਗਤ ਕਰਕੇ ਨਾਮ ਜਪਣ ਦਾ ਮਨ ਕਰਦਾ ਹੈ, ਭਜਨ ਕਰਨ ਦਾ ਮਨ ਕਰਦਾ ਹੈ, ਰੰਗ ਚੜ੍ਹਦਾ ਹੈ ਅੰਦਰਲਾ। ਔਰ ਇਹ ਗੱਲ ਨਹੀਂ ਕਿ ਮੈਨੂੰ ਤੁਹਾਨੂੰ, ਹਰ ਸਾਧੂ ਨੂੰ ਵੀ ਲੋੜ ਹੈ ਸਾਧ ਸੰਗਤ ਇੱਕ ਸਾਧੂ ਦੀ ਆਖੋ ਸਤਨਾਮ। ਹਰ ਮਹਾਂਪੁਰਖ ਨੂੰ ਲੋੜ ਹੈ ਇੱਕ ਮਹਾਂਪੁਰਖ ਦੀ। ਬਾਬਾ ਜੀ ਬਚਨ ਕਰਿਆ ਕਰਦੇ ਸਨ, ਕਹਿੰਦੇ ਇੱਕ ਘਰ ਐਸਾ ਰੱਖੀ ਜਿੱਥੇ ਹਰ ਵੇਲੇ ਸਤ ਬਚਨ ਆਖੋ ਸਤਨਾਮ। ਜਿੱਥੇ ਹਰ ਵੇਲੇ ਸਤ ਜੀ ਸਤ, ਉੱਥੇ ਆਪਣੀਆਂ ਖਤਮ, ਉੱਥੇ ਫਿਰ ਉਹਦੀ ਮੌਜ ਹੈ ਆਖੋ ਸਤਨਾਮ। ਉੱਥੇ ਆ ਕੇ ਜੀ ਸਤ ਹੈ। ਇੱਕ ਘਰ ਐਸਾ, ਇੱਕ ਦਰ ਐਸਾ ਜਿੱਥੇ ਸਤ ਬਚਨ ਦੀ ਕਮਾਈ ਕਰੇ। ਔਰ ਇਹ ਵੀ ਬਚਨ ਕਰਦੇ ਸਨ, ਕਹਿੰਦੇ ਟਣਕਾ ਲਈ ਦੋ ਪੈਸੇ ਦਾ ਘੜਾ ਲੈਣ ਜਾਂਦਾ। ਇਹ ਬਾਬਾ ਜੀ ਦੇ ਬਚਨ, ਉਦੋਂ ਘੜਾ ਦੋ ਪੈਸੇ ਦਾ ਮਿਲਦਾ ਹੋਣਾ। ਦੋ ਪੈਸੇ ਦਾ ਘੜਾ ਲੈਣ ਜਾਂਦਾ, ਸੌ ਵਾਰੀ ਟਣਕਾ ਕੇ ਵੇਖਦਾ, ਠੀਕ ਹੈ ਨਾ, ਐ ਐ ਐ ਐ ਦੇਖਦਾ, ਚੋਂਦਾ ਤਾਂ ਨਹੀਂ, ਕੱਚਾ ਤਾਂ ਨਹੀਂ, ਆ ਤਾਂ ਨਹੀਂ, ਉਹ ਤਾਂ ਨਹੀਂ, ਚਿੱਬ ਤਾਂ ਨਹੀਂ ਪਈ ਹੋਈ, ਫਲਾਣਾ ਠਮਕਾਣਾ, ਕਿੱਡੀ ਕੁ ਚੈਕਿੰਗ ਕਰਦੇ ਆ ਦੋ ਪੈਸੇ ਦਾ ਘੜਾ ਲੈਣ ਵੇਲੇ। ਤੇ ਜੀਵਨ ਦੀ ਬਾਗ ਡੋਰ ਇੱਕ ਸਾਧੂ ਨੂੰ ਦੇਣੀ ਹੈ, ਕਹਿੰਦੇ ਚੈੱਕ ਕਰ ਲਈ, ਹਰ ਪਾਸੋਂ ਚੈੱਕ ਕਰੀ, ਹਰ ਪਾਸੋਂ ਚੈੱਕ ਕਰੀ, ਹੱਕ ਹੈ ਤੇਰਾ, ਹੱਕ ਹੈ ਤੇਰਾ, ਚੈੱਕ ਕਰੀ, ਪਰ ਹਾਂ ਨਿਰਣਾ ਕੱਢ ਲਿਆ, ਫਿਰ ਉਸ ਤੋਂ ਬਾਅਦ ਤੈਨੂੰ ਚੈੱਕ ਕਰਨ ਦਾ ਕੋਈ ਅਧਿਕਾਰ ਨਹੀਂ ਆਖੋ ਸਤਨਾਮ। ਸੌ ਵਾਰੀ ਪਹਿਲੇ ਕਰ ਲੈ, ਹਾਲੇ ਰਿਸ਼ਤਾ ਨਹੀਂ ਹੋਇਆ, ਸੌ ਵਾਰੀ ਪੁੱਛ ਪੜਤਾਲ ਕਰ ਲੈ, ਵਿਆਹ ਹੋ ਗਿਆ ਫਿਰ ਵਿਆਹੀ ਗਈ ਆਖੋ ਸਤਨਾਮ, ਫਿਰ ਵਿਆਹੀ ਗਈ। ਬਾਬਾ ਜੀ ਕਹਿੰਦੇ ਟਣਕਾ ਲਿਆ ਕਰ, ਹਰ ਪਹਿਲੂ ਤੂੰ ਟਣਕਾਇਆ ਕਰ, ਹਰ ਪੱਖ ਤੋਂ ਟਣਕਾਇਆ ਕਰ, ਆਹ ਵਾਲਾ ਪੱਖ ਠੀਕ ਹੈ ਨਾ, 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 ਮੈਨੂੰ ਪਹੁੰਚਾਏਗਾ ਨਾ ਮੰਜ਼ਿਲ 'ਤੇ, ਮੈਨੂੰ ਵੀ ਰੰਗ ਚੜਾਏਗਾ ਨਾ। ਮੈਨੂੰ ਵੀ ਗੁਰੂ ਦੇ ਨੇੜੇ ਲੈ ਕੇ ਜਾਏਗਾ ਨਾ। ਹਰ ਪੱਖ ਤੋਂ ਟਣਕਾਇਆ ਕਰ, ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੀ। ਕਹਿੰਦੇ ਮੰਗਿਆ ਕਰ ਐਸੀ ਮੰਗ ਗੋਬਿੰਦ।